अखिल भारतीय दलित सेवा समिति की ओर से श्री गुरु रविदास जी महाराज जी के 647वें प्रकाश पर्व के उपलक्ष्य में पांचवां वार्षिक मेला श्री गुरु रविदास कम्युनिटी हॉल बाबू जगजीवन राम चौक बस्ती दानिशमंदा जालंधर में बड़ी ही धूमधाम एवं श्रद्धाभाव से विधायक शीतल अंगुराल और समिति के राष्ट्रीय प्रधान राजन अंगुराल की अध्यक्षता में करवाया गया, जिसमें प्रसिद्ध पंजाबी गायक मास्टर सलीम और सनी मित्तल ने श्री गुरु रविदास जी की महिमा का गुणगान कर उपस्थित संगत को जुड़ने पर विवश कर दिया। इस मौके पर दैनिक सवेरा के मुख्य संपादक शीतल विज, सांसद सुशील रिंकू, कैबिनेट मंत्री बलकार सिंह, कैबिनेट मंत्री ब्रह्मशंकर जिम्पा, विधायक रमन अरोड़ा, पूर्व चेयरमैन विजय सांपला, पूर्व विधायक पवन कुमार टीनू, चेयरपर्सन राजविंदर कौर थ्याड़ा, आप नेता दिनेश ढल ने विशेष रूप से उपस्थित होकर सभी संगतों को इस शुभ दिन की शुभकामनाएं दी। इस मौके पर संत समाज ने भी विशेष रूप से उपस्थित होकर उपस्थित संगतों का मार्गदर्शन किया। इस अवसर पर चेयरमैन सुनील मट्टू, तिलक खिंदर, लाली अंगुराल, सुखमन सिंह राजपाल, बंटू सारंगल, पंकज चड्डा, प्रदीप खुल्लर, रविंदर मुन्ना, परमिंदर सिंह ढींडसा, सतपाल पाला, राकेश लोच, सुरेंद्र चौधरी, सुभाष गोरिया, हर्ष डालिया, डॉक्टर मनीष कलरूपिया, कमल कुमार सहित असंख्य संगत भी मौजूद रही। जालंधर से हलचल के लिए कैमरामैन नवीन की रिपोर्ट। जिन्हां दा प्यार संत समाज, जिन्हां करके असीं सारे लोग इस समाज दे विच अज जो अच्छाई दे उत्ते चल रहे हैं, क्योंकि कुछ ना कुछ सिखण नूं को मिलता है, उन्होंने सारे संत समाज का जो मेरे उत्ते, मेरे परिवार उत्ते, इस कमेटी उत्ते जो योगदान है, मैं सारे संत समाज के चरणों च नमन करदा। अपनियां सारियां इस्त्री साहिबान, मेरिया मावा, मेरिया भैन जिहड़ियां वख वख मंदरा तो आई हैं कमेटियां, क्योंकि पूरा 365 दिन मंत्री साहब पूरा साल लोगों के घर च कीर्तन करने, ये इस्त्री सभा की बहुत बड़ी कुर्बानी है। जिन्हें भी साढ़े इतने मंदिर है उन्होंने मैं 365 दिन घर घर जाके कीर्तन करना, रुपया रुपया इकट्ठा करना। अज जो भव्य मंदिर बने हैं, जो सुंदर बने हैं, वो सारी की सारी देन ये इस्त्री सभा की है। इतने मेले को नजदीक लैके इन्ना क्या धन्यवाद बस्तिया लोगों का किया कि 5-6 दिन सारे लोग बच्चों समेत इस मेले का आनंद लै पाते हैं। ये सारी की सारी जी देन है इस कमेटी, वो थोड़ा प्यार है। इस करके मैं फिर एक बार सारिया कमेटियां का मैं नाम नहीं लै सकिया, सारे राजनीतिक पार्टियां के आगू करा दा, मैं अपने वालों अपने परिवार को धन्यवाद करदा। तुम इन्ना प्यार देंगे हो, इन्ना आशीर्वाद देंगे हो कि जिन्ना कि मैं थोड़ा धन्यवाद करा उन्ना थोड़ा है। तो गुरु महाराज के चरणों से मैं ही अरदास करा कि सारे चढ़ती कला च रहन, खुश रहन, क्योंकि गुरु महाराज ने उत्ते कृपा बनाई रखे। पर जिस दिन मैं ये मेला करवाने की मैं शुरुआत रखी सी, मंत्री साहब मैंने दो जनिया ने मेरा संयोग किया, बाऊ मदन लाल खिंदर जी और बाऊ गुलजारी लाल सरंगल जी, अज उन्होंने छोटे भाई तिलक खिंदर जी बैठे है। मेरे को शक्ति भी नहीं सी इन्नी, पैसे मेरे को ताकत भी नहीं सी इन्नी कि मैं मेला यह करवा सकता, पर उन्होंने मेरे बुजुर्गों ने बाऊ गुलजारी लाल सरंगल और मदन लाल खिंदर जी ने मेरी पिट इन्नी थपकाई, पुत्र घबराई ना, ये जो मेले की अज किड्डी वड्डी जी रौनक है ये उन्हों का आशीर्वाद मेरे उत्ते है। गुरु महाराज इन्हों के उत्ते कृपा बनाई रखे, चढ़ती कला च रखे। इन्ना ही कहता हुआ मैं फिर एक बार सारे का धन्यवाद करता। खुद परमात्मा रूप दे विच उस वक्त की जरूरत के मुताबिक इस तरह से खुद आए और 647वां प्रकाश उत्सव जोड़ा है
ਸਾਰੇ ਹੀ ਸੰਸਾਰ ਦੇ ਵਿੱਚ, ਖਾਸ ਤੌਰ ਤੇ ਮੈਂ ਕਹਿ ਸਕਦਾ ਸਾਡੇ ਦੁਆਬੇ ਦੇ ਵਿੱਚ ਤਾਂ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ। ਕੱਲ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਬਹੁਤ ਹੀ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਸ ਸ਼ੁਭ ਮੌਕੇ ਤੇ ਜਿਹੜਾ ਉੱਥੇ ਬਹੁਤ ਬੜੀ ਉਸਾਰੀ, ਮੈਂ ਕਹਿ ਸਕਦਾ ਨੌਰਥ ਇੰਡੀਆ ਦੇ ਵਿੱਚ ਕੋਈ ਇੱਦਾਂ ਦਾ ਥੋੜ੍ਹਾ ਔਰ ਅਸਥਾਨ ਨਹੀਂ ਹੋਣਾ ਜਿਹੜਾ ਉੱਥੇ ਉਸਾਰੀ ਹੋ ਰਹੀ ਹੈ। ਤਕਰੀਬਨ 1 ਅਰਬ 25 ਕਰੋੜ ਰੁਪਏ ਦੀ ਲਾਗਤ ਨਾਲ ਬਹੁਤ ਹੀ ਖੂਬਸੂਰਤ ਅਸਥਾਨ ਜਿਹੜੀ ਮੀਨਾਰ ਬਣਾ ਰਹੇ ਆ ਉੱਥੇ ਉਹਨਾਂ ਦੇ ਮਹਾਰਾਜ ਦੇ ਯਾਦ ਦੇ ਵਿੱਚ। ਉਹ ਇੱਕ ਐਸਾ ਸਥਾਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੇਗਾ। ਸ਼ੀਤਲ ਵਿੱਚ ਜੀ ਜਿਹੜੇ ਤੁਹਾਡੇ ਜਲੰਧਰ ਜਿਹੜਾ ਦੇਵੀ ਤਲਾਬ ਅਸਥਾਨ ਹੈ ਉਹ ਸਾਡੇ, ਮੈਂ ਕਹਿ ਸਕਦਾ ਉਹ ਵੀ ਨੌਰਥ ਇੰਡੀਆ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਹੈ ਇਹਨਾਂ ਦੀ, ਔਰ ਜਿੱਥੇ ਉੱਥੇ ਦੇਣ ਹੈ ਉੱਥੇ ਪਾਰਟੀ ਨੂੰ ਬੜੀ ਵੱਡੀ ਦੇਣ ਹੈ ਇਹਨਾਂ ਦੀ। ਸਾਨੂੰ ਸ਼ੁਰੂ ਤੋਂ ਲੈ ਕੇ ਆਸ਼ੀਰਵਾਦ, ਜਦੋਂ ਅਸੀਂ ਪਾਰਟੀ ਮੈਂ ਵੀ ਜੁਆਇਨ ਕੀਤੀ ਸੀ, ਇਹਨਾਂ ਨੇ ਭੈਣ ਥਿਆੜਾ ਨੇ ਇਹ ਸਾਰਿਆਂ ਨੇ ਸਾਥੀਆਂ ਨੇ ਦਿੱਤਾ, ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ ਕਿ ਉਹਨਾਂ ਨੇ ਇਹ ਜਿਹੜਾ ਸਾਨੂੰ ਜਿਹੜੀ ਸੇਵਾ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਲਈ, ਉਹ ਅਸੀਂ ਦਿਨ ਰਾਤ ਰਲ ਕੇ ਸਾਰੇ ਸਾਥੀ ਕੈਬਨਿਟ ਦੇ ਸਾਰੇ MLA ਸਾਹਿਬਾਨ, ਸਾਰੇ ਹੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਦਿਨ ਰਾਤ ਕਰ ਰਹੇ ਹਾਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੈਕੂਲਰ ਸੋਚ ਦੀ ਗੱਲ ਕੀਤੀ, ਸੈਕੂਲਰਿਜ਼ਮ ਦੀ ਗੱਲ ਕੀਤੀ, ਹਮੇਸ਼ਾ ਆਪਾਂ ਨੂੰ ਉਹਨਾਂ ਦੀਆਂ ਟੀਚਿੰਗਸ ਨੂੰ ਫੋਲੋ ਕਰਨਾ ਚਾਹੀਦਾ ਹੈ ਔਰ ਸਮੁੱਚੇ ਭਾਈਚਾਰੇ ਆਪਾਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਸੋ ਇਸ ਦੇ ਨਾਲ ਨਾਲ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਜੋ ਦੁਨੀਆਂ ਦੇ ਜੋ ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਸੀ, ਦੇਸ਼ ਦੇ ਪਹਿਲੇ ਲਾਅ ਮਿਨਿਸਟਰ ਸੀ, ਅਨੇਕਾਂ PhD ਡਿਗਰੀਆਂ ਪਾਸ ਕੀਤੀਆਂ ਸੀ, ਉਹਨਾਂ ਨੇ ਦੇਸ਼ ਦੇ ਸੰਵਿਧਾਨ ਨੂੰ ਕੌਂਸਟਿਟਿਊਟ ਕੀਤਾ, ਦੇਸ਼ ਦੇ ਸੰਵਿਧਾਨ ਨੂੰ ਬਣਾਇਆ। ਸੋ ਇਹਨਾਂ ਨੇ ਗੱਲ ਕੀਤੀ ਹੈ ਔਰ ਮੈਂ ਥੋੜ੍ਹਾ 31 ਮਾਰਚ ਤੋਂ ਨਵਾਂ ਜਿਹੜਾ ਬਜਟ ਇਹ ਸ਼ੁਰੂ ਹੋਵੇਗਾ ਸੈਸ਼ਨ ਦੇ ਦੌਰਾਨ ਹੋਵੇਗਾ ਬਜਟ ਪਾਸ, ਤਾਂ ਨਵੇਂ ਜਿਹੜੇ ਫੰਡਸ ਆਉਣਗੇ ਉਸ ਦੇ ਵਿੱਚੋਂ 10 ਲੱਖ ਰੁਪਇਆ ਡਿਸਕ੍ਰੀਸ਼ਨਰੀ ਫੰਡ ਦੇ ਵਿੱਚੋਂ ਜਿਹੜਾ ਕਮਿਊਨਿਟੀ ਹੈਲਥ ਵਾਸਤੇ ਦਿਆਂਗਾ, ਔਰ ਜਿਹੜਾ ਗੇਟ ਯਾਦਗਾਰੀ ਗੇਟ ਬਣਾਉਣਾ ਚਾਹੁੰਦੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਸਿਰਫ ਤੇ ਸਿਰਫ 25 ਦਿਨ ਪਹਿਲਾਂ ਸਾਡੇ ਬੂਟਾ ਮੰਡੀ ਤੋਂ ਸਾਥੀ ਆਏ, ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਪਾਰਕ ਬਣੀ ਹੈ ਬੂਟਾ ਮੰਡੀ ਦੇ ਵਿੱਚ, ਕਹਿੰਦੇ ਉਸਦੀ ਹਾਲਤ ਬਹੁਤ ਖਸਤਾ ਹੈ, ਸੜਕਾਂ ਟੁੱਟ ਗਿਆ, ਪਲਾਂਟੇਸ਼ਨ ਨਹੀਂ ਠੀਕ ਹੈਗੀ, ਦਰਖਤ ਨਹੀਂ, ਮਾਲੀ ਨਹੀਂ ਆਉਂਦਾ, ਸੰਤ ਸਮਾਜ ਬੈਠਾ, ਵੈਲਕਮ, ਉਹ ਤੁਹਾਡਾ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ। ਔਰ ਇਮੀਡੀਏਟਲੀ ਮੈਂ 15 ਮਿੰਟ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਪਾਰਕ ਦੇ ਵਿੱਚ ਗਿਆ, ਤਾਂ ਉਸ ਤੋਂ ਪਹਿਲਾਂ ਮੈਂ ਸਾਰੇ ਆਫਿਸਰਸ ਨੂੰ
ਕਮਿਸ਼ਨਰ ਕਾਰਪੋਰੇਸ਼ਨ ਨੂੰ ਔਰ ਕੰਸਾਈਂਡ ਆਫੀਸਰ ਨੂੰ ਉੱਥੇ ਆਰਡਰ ਦਿੱਤੇ ਕਿ ਮੌਕੇ ਤੇ ਪਹੁੰਚਣਗੇ। 1,14,00,000 ਰੁਪਇਆ ਟੈਂਡਰ ਹੋ ਗਿਆ, ਓਪਨ ਹੋ ਗਿਆ, ਕੰਮ ਸ਼ੁਰੂ ਹੋ ਗਿਆ। ਸਿਰਫ 2-4 ਦਿਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ ਦੇ ਪ੍ਰੋਗਰਾਮਾਂ ਕਰਕੇ ਉਹ ਸਲੋ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਉਸਨੂੰ ਸ਼ੁਰੂਆਤ ਕੀਤੀ ਜਾਵੇਗੀ। ਸੋ ਗੇਟ ਵਾਲੀ ਵੀ ਗੱਲ ਕੀਤੀ ਇਹਨਾਂ ਨੇ, ਸੈਕਿੰਡ ਉਸਦੇ ਵਿੱਚ ਕੋਈ ਲੀਗਲ ਕੋਈ ਪ੍ਰੋਬਲਮ ਨਾ ਹੋਵੇ, ਅਦਰਵਾਈਜ਼ ਬਹੁਤ ਅੱਛਾ ਗੇਟ ਬਣਾ ਕੇ ਦਿਆਂਗਾ, ਕੋਈ ਪ੍ਰੋਬਲਮ ਵਾਲੀ ਗੱਲ। ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਪੈਸਾ ਲਓ ਸ਼ਹਿਰ ਦੇ ਵਿੱਚ ਕਿਸੇ ਵੀ ਕੰਮ ਵਾਸਤੇ, ਸਿਰਫ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੈ। ਪੈਸਾ ਤੁਸੀਂ ਜਿੰਨਾ ਕਹੋਗੇ ਸ਼ਹਿਰ ਵਾਸੀਆਂ ਦਿਆਂਗੇ। ਬੇਗਮਪੁਰੇ ਦੇ ਵਿੱਚ ਵੰਡਦਾ ਖੁਮਾਰੀਆ, ਬੇਗਮਪੁਰੇ ਦੇ ਵਿੱਚ ਵੰਡਦਾ ਖੁਮਾਰੀਆ, ਗੁਰੂ ਰਵਿਦਾਸ ਦੀਆਂ ਖੇਡਾਂ ਨੇ ਜਿਹੜਾ ਕਈ ਸਾਲ ਮੈਂ ਦੇਖ ਰਿਹਾ ਕਿ ਮੈਂ ਹਰ ਮੇਲੇ 'ਤੇ ਆਉਂਦਾ ਰਿਹਾ, ਇਹ 10ਵਾਂ ਮੇਲਾ ਜਿਹੜਾ ਹੈ, ਮੇਰਾ ਖਿਆਲ ਹੈ ਕਿ ਪਿਛਲੇ ਮੇਲਿਆਂ ਨਾਲੋਂ 10 ਗੁਣਾ ਲੋਕ ਇਸ 'ਤੇ ਸ਼ਰਧਾ ਭਾਵਨਾ ਨਾਲ ਆਏ ਹੋਏ ਨੇ। ਪਰ ਮੈਂ ਇੰਨੀ ਭਾਵਨਾ ਔਰ ਇੰਨੀ ਸ਼ਰਧਾ ਦੇਖ ਰਿਹਾ, ਮੇਰੀਆਂ ਭੈਣਾਂ ਕਿੰਨੇ ਚਾਅ ਨਾਲ ਔਰ ਕਿੰਨੇ ਭਾਵਨਾ ਨਾਲ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰ ਰਹੀਆਂ ਸਨ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਨੂੰ ਅੱਜ ਦੇ ਇਸ ਸ਼ੁਭ ਮੌਕੇ 'ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮੰਦਰ, ਇਹ ਭਵਨ, ਇਹ ਸਭ ਕੁਛ ਸਭ ਤੋਂ ਮੋਹਰੇ ਹੋ ਕੇ ਸਾਡੀਆਂ ਭੈਣਾਂ ਦਾ ਹੀ ਯੋਗਦਾਨ ਹੁੰਦਾ। ਮੈਂ ਸਾਡੇ ਵਿਜੇ ਸਾਂਪਲਾ ਜੀ, ਮੇਰੇ ਵੱਡੇ ਵੀਰ, ਜਿਹੜੇ ਅੱਜ ਇਸ ਮੇਲੇ 'ਤੇ
ਆ ਕੇ ਮੁੱਖ ਮਹਿਮਾਨ ਦੇ ਤੌਰ 'ਤੇ ਸ਼ੀਤਲ ਉਗਰਾਲ ਦੇ ਬਹੁਤ ਹੀ ਪ੍ਰਿਯ ਔਰ ਬਹੁਤ ਹੀ ਇਹਨਾਂ ਦੇ ਆਪਸ ਦੇ 'ਚ ਜਿਹੜਾ ਪਿਆਰ ਹੈ ਉਹ ਪਾਰਟੀਬਾਜ਼ੀ ਤੋਂ ਬਹੁਤ ਉੱਪਰਲਾ ਪਿਆਰ ਹੈ। ਮੈਂ ਇਹਦਾ ਸਾਪਲਾ ਜੀ ਦਾ ਵੀ ਇੱਥੇ ਆਇਆ ਦਾ ਸਵਾਗਤ ਕਰਦਾ ਅਤੇ ਸਾਡੇ ਇਲਾਕੇ ਦੇ ਜਲੰਧਰ ਦੇ ਮੈਂਬਰ ਪਾਰਲੀਮੈਂਟ ਸਾਡੇ ਮੇਰੇ ਮਤਲਬ ਮੈਂ ਕਹਿ ਸਕਦਾ ਕਿ ਮੇਰੇ ਛੋਟੇ ਭਰਾ ਨੇ ਔਰ ਬਹੁਤ ਹੀ ਲੋਕਾਂ 'ਚ ਵਿਚਰਦੇ ਨੇ ਔਰ ਸਾਨੂੰ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਯੋਗਦਾਨ ਹੁੰਦੇ ਨੇ ਜਿੱਥੇ ਜਿੱਥੇ ਪਹੁੰਚਦੇ ਨੇ ਚਾਹੇ ਏਅਰਪੋਰਟ ਹੋਵੇ ਚਾਹੇ ਟ੍ਰੇਨ ਹੋਵੇ ਚਾਹੇ ਗਡਕਰੀ ਸਾਹਿਬ ਹੋਣ ਜਿੱਥੇ ਜਿੱਥੇ ਵੀ ਇਹ ਜਾਂਦੇ ਨੇ ਅਸੀਂ ਦੇਖਦੇ ਹਾਂ ਪੜ੍ਹਦੇ ਵੀ ਹਾਂ ਬਹੁਤ ਹੀ ਯਤਨ ਕਰਦੇ ਔਰ ਕੁਛ ਮਹੀਨੇ ਰਹਿ ਗਏ ਨੇ ਮੈਂ ਸਮਝਦਾ ਕਿ ਇੰਨੇ ਮਹੀਨਿਆਂ ਜਿੰਨਾ ਇਹਨਾਂ ਨੇ ਕੰਮ ਕੀਤਾ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਨੂੰ ਮੌਕਾ ਦਿਓ। ਮੈਨੂੰ ਲੱਗਦਾ ਕਿ ਤੁਹਾਡੀ ਕੋਈ ਵੀ ਮੁਰਾਦ ਜਾਂ ਤੁਹਾਡੀ ਐਸੀ ਵੀ ਕੋਈ ਪਰੇਸ਼ਾਨੀ ਨਹੀਂ ਰਹੂਗੀ ਜਿਹੜੀ ਇਹ ਦੂਰ ਨਹੀਂ ਕਰਨਗੇ ਕਿਉਂਕਿ ਮੈਂ ਇਹਨਾਂ ਦੇ ਸਾਹਮਣੇ ਨਹੀਂ ਕਹਿੰਦਾ ਮੈਂ ਦੇਖਦਾ ਜੋ ਮੈਂ ਮੇਰੇ ਮਨ ਦੇ 'ਚ ਹੈ ਮੈਂ ਉਹ ਬੋਲ ਰਿਹਾ ਕਿ ਜਿਸ ਤਰ੍ਹਾਂ ਇਹ ਮਿਹਨਤ ਕਰਦੇ ਬਹੁਤ ਘੱਟ ਲੋਕ ਸਾਬਲਾ ਜੀ ਦਾ ਤਾਂ ਕੋਈ ਮੁਕਾਬਲਾ ਨਹੀਂ ਹੈ। ਕੋਈ ਵੀ ਚਲਾ ਜਾਵੇ ਇਹਨਾਂ ਦੇ ਦਰਬਾਰ 'ਚ ਕਿਸੇ ਵੀ ਪਾਰਟੀ ਦਾ ਹੋਵੇ ਕਿਸੇ ਵੀ ਹੁਸ਼ਿਆਰਪੁਰ ਦਾ ਹੋਵੇ ਚਾਹੇ ਪਗਾੜੇ ਦਾ ਹੋਵੇ ਚਾਹੇ ਜਲੰਧਰ ਦਾ ਹੋਵੇ ਇਹਨਾਂ ਨੇ ਦਿਲ ਖੋਲ੍ਹ ਕੇ ਉਹਦੀ ਮਦਦ ਕਰਨੀ ਸੱਚੇ ਦਿਲ ਨਾਲ ਮਦਦ ਕਰਨੀ ਹੈ। ਬਹੁਤ ਚਾਵਾਂ ਔਰ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਛੋਟਾ ਵੀਰ MLA ਸ਼ੀਤਲ ਉਗਰਾਲ ਔਰ ਇਹਨਾਂ ਦੀ ਸਾਰੀ ਜਿਹੜੀ ਟੀਮ ਹੈ ਪਿਛਲੇ 3-4 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦੇ ਦਿਨ ਦਾ ਆਯੋਜਨ ਕਰਦੀ ਆ ਰਹੀ ਹੈ ਔਰ ਮੈਂ ਦੇਖ ਰਿਹਾ ਕਿ ਹਰ ਸਾਲ ਉਹਦੇ ਵਿੱਚ ਕੁਛ ਨਾ ਕੁਛ ਜਿਹੜੀ ਪਿਛਲੀਆਂ ਕਮੀਆਂ ਰਹਿ ਜਾਂਦੀਆਂ ਉਹਨੂੰ ਅਗਲੇ ਸਾਲ ਕਵਰ ਕੀਤਾ ਜਾਂਦਾ ਔਰ ਬਿਹਤਰ ਜਨਮ ਦਿਨ ਮਨਾਉਣ ਦੀ ਬਿਹਤਰ ਇਹ ਪ੍ਰੋਗਰਾਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਸਾਥੀਆਂ ਵੱਲੋਂ ਕੀਤੀ ਜਾਂਦੀ ਹੈ ਬੜੀ ਕਾਬਿਲੇ ਤਾਰੀਫ ਹੈ ਔਰ ਜਦੋਂ ਜਦੋਂ ਵੀ ਕੋਈ ਸਮਾਜ ਲਈ ਚੰਗਾ ਕੰਮ ਕੀਤਾ ਜਾਂਦਾ ਤਾਂ ਸਾਰਾ ਸਮਾਜ ਆ ਜਿਹੜਾ ਉਹਦੀ ਸ਼ਲਾਘਾ ਕਰਦਾ ਉਹਦੀ ਪ੍ਰਸ਼ੰਸਾ ਕਰਦਾ। ਸੋ ਮੈਂ ਸਮਝਦਾ ਕਿ ਅੱਜ ਦਾ ਇਹ ਜਿਹੜਾ ਦਿਨ ਹੈ ਇਹਨੂੰ ਚਾਰ ਚੰਨ ਲਾਉਣ ਦੇ ਲਈ ਪੂਰੀ ਕਮੇਟੀ ਨੇ ਬੜੀ ਮਿਹਨਤ ਕੀਤੀ ਹੈ ਸਾਰੇ ਪਰਿਵਾਰ ਨੇ ਮਿਹਨਤ ਕੀਤੀ ਹੈ ਰਾਜਨ ਉਗਰਾਲ ਨੇ ਮਿਹਨਤ ਕੀਤੀ ਹੈ ਸਾਰੇ ਭਰਾਵਾਂ ਨੇ ਮਿਹਨਤ ਕੀਤੀ ਹੈ। ਸੋ ਜਿਹੜੇ ਜਿਹੜੇ ਵੀ ਲੋਕ ਗੁਰੂ ਮਹਾਰਾਜ ਦੇ ਲਈ ਕੰਮ ਕਰਦੇ ਆ ਗੁਰੂ ਮਹਾਰਾਜ ਕਿਸੇ ਦਾ ਵੀ ਹਿੱਸਾ ਜਿਹੜਾ ਉਹ ਨਹੀਂ ਰੱਖਦੇ ਹਰ ਇੱਕ ਨੂੰ ਜਿਹੜਾ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਦਿੰਦੇ ਆ ਔਰ ਬਹੁਤ ਵੱਡੇ ਵੱਡੇ ਲੀਡਰ ਅੱਜ ਸਾਡੇ ਵਿਜੇ ਸਾਂਪਲਾ ਜੀ ਬਾਊ ਸ਼ੀਤਲ ਵਿੱਚ ਜੀ ਹੁਣੇ ਹੁਣੇ ਸਾਡੇ ਮੰਤਰੀ ਸਾਹਿਬ ਬਲਕਾਰ ਸਿੰਘ ਜੀ ਬ੍ਰਹਮ ਸ਼ੰਕਰ ਜਿੰਪਾ ਜੀ ਇੱਥੋਂ ਹੋ ਕੇ ਗਏ ਆ ਭੈਣ ਜੀ ਰਾਜਵਿੰਦਰ ਥਿਆੜਾ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਆ ਅੰਮ੍ਰਿਤਪਾਲ ਜੀ ਅਸ਼ਵਨੀ ਅਗਰਵਾਲ ਸਾਹਿਬ ਬੈਠੇ ਆ ਔਰ ਬਹੁਤ ਸਾਰੇ ਸਾਥੀ ਦਿਨੇਸ਼ ਢਾਲ ਜੀ ਵੀ ਆਏ ਸੀ ਪੂਰੀ ਦੂਸਰੇ ਸਾਥੀ ਪਵਨ ਟੀਨੂ ਜੀ ਵੀ ਚੰਨੀ ਸਾਹਿਬ ਦੂਸਰੀਆਂ ਪਾਰਟੀਆਂ ਦੇ ਵੀ ਲੋਕ ਆਏ ਸੀ। ਮੈਂ ਸਮਝਦਾ ਕਿ ਇੱਕ ਸਾਂਝੀ ਵਾਲਤਾ ਦਾ ਪ੍ਰੋਗਰਾਮ ਹੈ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ ਹਰ ਇੱਕ ਪਾਰਟੀ ਨੂੰ ਹਰ ਇੱਕ ਸਮਾਜ ਨੂੰ ਜਿਹੜਾ ਗੁਰੂ ਮਹਾਰਾਜ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਸਾਨੂੰ ਉਹਨਾਂ ਸਿੱਖਿਆਵਾਂ 'ਤੇ ਚੱਲਦੇ ਹੋਇਆ ਆਪਸੀ ਜਿਹੜੇ ਭੇਦਭਾਵ ਹੈ ਜਾਤ ਪਾਤ ਆਪਸੀ ਜਿਹੜੇ ਆ ਉਹਨਾਂ ਤੋਂ ਉੱਪਰ ਉੱਠ ਕੇ
ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੀਦਾ। ਏਅਰਪੋਰਟ ਜਿਹੜਾ ਸਾਂਪਲਾ ਸਾਹਿਬ ਦੇ ਕੋਸ਼ਿਸ਼ਾਂ ਨਾਲ ਏਅਰਪੋਰਟ ਦੀ ਜਿਹੜੀ ਸ਼ੁਰੂਆਤ ਹੋਈ ਸੀ ਆਦਮਪੁਰ, ਜਿਹੜਾ ਕਿ ਕੋਵਿਡ ਤੋਂ ਬਾਅਦ ਜਿਹੜਾ ਬੰਦ ਸੀ, ਉਹਦਾ ਉਪਰਾਲਾ ਕਰਕੇ ਜਿਹੜਾ ਏਅਰਪੋਰਟ ਵੀ ਦੁਬਾਰਾ ਰੈਨੋਵੇਟ ਹੋਇਆ। 325 ਕਰੋੜ ਰੁਪਈਆ ਏਅਰਪੋਰਟ 'ਤੇ ਲੱਗਾ, ਉਹਦਾ ਟਰਮੀਨਲ ਨਵਾਂ ਬਣਿਆ, ਉਹਦਾ ਉਦਘਾਟਨ ਵੀ ਹੈ ਜਿਹੜਾ 2 ਮਾਰਚ ਨੂੰ ਹੋਣ ਜਾ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਹੈ ਜਲੰਧਰ ਨਿਵਾਸੀਆਂ ਦੇ ਲਈ। ਔਰ ਇਹ ਮੰਗ ਵੀ ਜਿਹੜੀ ਲੰਬੀ ਚੱਲ ਰਹੀ ਹੈ ਕਿ ਏਅਰਪੋਰਟ ਦਾ ਜਿਹੜਾ ਨਾਮ ਹੈ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ 'ਤੇ ਰੱਖਿਆ ਜਾਵੇ। ਇਹਦੇ ਲਈ ਸਾਂਪਲਾ ਸਾਹਿਬ, ਤੁਸੀਂ ਸਾਨੂੰ, ਤੁਸੀਂ ਸੀਨੀਅਰ ਹੋ, ਤੁਸੀਂ ਇਹਦੇ ਸਾਨੂੰ ਦਿਸ਼ਾ ਨਿਰਦੇਸ਼ ਜ਼ਰੂਰ ਦਿਓ ਕਿ ਅਸੀਂ ਰਲ ਮਿਲ ਕੇ ਇਸ ਕੰਮ ਨੂੰ ਸਿਰੇ ਚੜ੍ਹਾ ਸਕੀਏ, ਕਿਉਂਕਿ ਅਗਰ ਗੁਰੂ ਮਹਾਰਾਜ ਦੇ ਨਾਮ 'ਤੇ ਏਅਰਪੋਰਟ ਚੱਲੇਗਾ ਤਾਂ ਉਹਦੇ 'ਚ ਸਾਰੀ ਸੰਗਤ ਪੂਰੇ ਦੁਆਬੇ ਦੇ ਵਿੱਚ ਇੱਕ ਬੜਾ ਵਧੀਆ ਮੈਸੇਜ ਹੈ ਗੁਰੂ ਮਹਾਰਾਜ ਦਾ ਜਿਹੜਾ ਜਾਏਗਾ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ, ਜਿੱਥੇ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਬੈਠੇ ਨੇ, ਬੜੀ ਧੂਮਧਾਮ ਦੇ ਨਾਲ ਮਨਾ ਰਹੇ ਨੇ। ਪਿਛਲੇ 2-3 ਦਿਨਾਂ ਤੋਂ ਲਗਾਤਾਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਫੰਕਸ਼ਨ ਹਰ ਰੂਪ ਦੇ ਵਿੱਚ, ਚਾਹੇ ਉਹ ਸ਼ੋਭਾ ਯਾਤਰਾ ਦੇ ਰੂਪ 'ਚ, ਕੀਰਤਨ ਦਰਬਾਰ ਦੇ ਰੂਪ 'ਚ, ਚਾਹੇ ਉਹ ਕਿਸੇ ਵੀ ਰੂਪ 'ਚ ਗੁਰਦੁਆਰਿਆਂ ਦੇ ਵਿੱਚ ਰੂਪ 'ਚ, ਮੰਦਰਾਂ ਦੇ ਰੂਪ 'ਚ, ਸ਼ੋਭਾ ਯਾਤਰਾ ਦੇ ਰੂਪ 'ਚ, ਹਰੇਕ ਤਰੀਕੇ ਨਾਲ ਹਰੇਕ ਨੇ ਆਪਣੀ ਆਪਣੀ ਸਮਰੱਥਾ ਦੇ ਨਾਲ ਆਪਣਾ ਯੋਗਦਾਨ ਪਾ ਰਹੇ ਨੇ। ਔਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਲਈ ਜਿਹੜੀ ਅੱਜ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇੱਕ ਕ੍ਰਾਂਤੀਕਾਰੀ ਸੋਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੀ, ਔਰ ਉਹਦਾ ਸਦਕਾ ਅੱਜ ਅਸੀਂ ਬਹੁਤ ਵੱਡੇ ਉੱਚ ਪਦਵਾ 'ਤੇ ਵੀ ਬੈਠੇ ਹਾਂ, ਕਿਉਂਕਿ ਉਸੇ ਹੀ ਸੋਚ ਨੂੰ ਅੱਗੇ ਡਾਕਟਰ ਅੰਬੇਡਕਰ ਜੀ ਨੇ ਉਹਨੂੰ ਕਾਮਲੀ ਜਾਮਾ ਪਹਿਨਾਉਣ ਦੇ ਲਈ ਸੰਵਿਧਾਨ 'ਚ ਲਿਖਿਆ, ਔਰ ਉਹਦਾ ਸਦਕਾ ਹੀ, ਚਾਹੇ ਮੈਂ ਹਾਂ, ਚਾਹੇ ਸ਼ੀਤਲ ਉਮਰਾਲ ਹੈ, ਚਾਹੇ ਸੁਸ਼ੀਲ ਜੀ ਹੈ, ਰਿੰਕੂ ਜੀ, ਅਸੀਂ ਸਾਰੇ ਕਿਸੇ ਪਦਵੀਆਂ 'ਤੇ ਬੈਠੇ ਹਾਂ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਕਹਿ ਸਕਦੇ ਹਾਂ, ਔਰ ਡਾਕਟਰ ਅੰਬੇਡਕਰ ਦੀ ਕਲਮ ਦਾ ਸਦਕਾ ਹੀ ਹੈ ਕਿ ਅੱਜ ਅਸੀਂ ਕਿਤੇ ਨਾ ਕਿਤੇ ਪਦਵੀਆਂ ਦੇ ਉੱਤੇ ਬੈਠੇ ਹਾਂ। ਮਾਣਯੋਗ ਸ਼੍ਰੀ ਸ਼ੀਤਲ ਉਮਰਾਲ ਜੀ, ਵਿਧਾਇਕ ਇਸ ਹਲਕੇ ਦੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਸ਼ਾਨਦਾਰ ਪ੍ਰੋਗਰਾਮ ਸਾਰੀਆਂ ਮਾਵਾਂ ਭੈਣਾਂ ਨੌਜਵਾਨਾਂ ਨੂੰ ਇਕੱਠੇ ਕਰਕੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸੰਦੇਸ਼ ਏਕਤਾ, ਭਾਈਚਾਰਕ ਅਤੇ ਮੁਹੱਬਤ ਦਾ ਪੈਗਾਮ ਦਿੰਦਾ, ਸਾਨੂੰ ਸਭ ਨੂੰ ਇਕੱਠੇ ਕਰਦਾ। ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਤ ਪਮਖੀ, ਸਾਧ ਸੰਗਤ ਨੂੰ, ਸਾਰੀ ਮਾਨਵਤਾ ਨੂੰ ਇਕੱਠੇ ਕਰਦਾ ਅਤੇ ਮਿਠਾਸ ਪੈਦਾ ਕਰਨਾ, ਸ਼ਰਧਾ ਪੈਦਾ ਕਰਨਾ, ਸ਼ਹਿਦ ਪੈਦਾ ਕਰਨਾ, ਇਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਹੈ।